अज तो एक साल पहला असि ने अपने कन्ना नाले शब्द सुने कि जगेंद्र ओबराहा की जथेबंदी डिग गई है। ये भी गल्लां सुनियां कि बुढ़ी हो गई लीडरशिप यह लड़न के योग नहीं रही। बहुत कुछ सुनिया, बहुत कुछ झल्या, पर राह नहीं छड्या। राह ते तुरदे गए, सानू इस गल का पता सी भी जिहड़िया राह ते तुसी ने चल लिया एहो डंडिया ने, जिहड़िया डंडिया ते सिर्फ तुरिया नहीं जांदा, डंडिया पाईया जांदियां ने। असी इस इरादे नाल दिल्ली नूं रवाना होए सी कि असी उह राहां ते तुरदे आं जिन्हां नूं आप असी चुणदे आं। बहुत समा लंघिया, हरियाणे दी हद दे विच एंटर होए आं जदों, उदों ते लै के दिल्ली दी हद तक सैंपला टोल प्लाजा करदिया सर, जदों रात पई, रात नूं एक बहुत बड़ा भारी एक्सीडेंट हो गया। लाश ते बैठे ने, जदों चार बजे असी चाह मंगी, सानू चाह मारू मिली। साथियों नाल रह करके बहादुरगढ़ तो दुध मंगा के आपके लंगर च जदों गए, असी चाह वास्ते दुध पुछया, साढ़े छे बजे होए सी उदों, दिन दे साढ़े छे, थोड़ा थोड़ा सूरज भी चमकोर सी। साथियों ने जवाब दिता भी प्रधान जी दुध का पाउण नूं थौणी सारे भांडा भांडा भर। आ हरियाणे वाले साथियों, तुसी सानू पहले दिन पहली रात आ सुनिया सी कि जिथे थोड़ा मोर्चा लग्या होया, हीरा का इलाका है, जादवां का इलाका है, इथे राठी बरादरी रहती है, ये बीजेपी का हिस्सा, बीजेपी का किरना है, इथों बहुते सहयोग की आस ना रखियो। तुसी हैरान होवोगे वीरो, जिथे साडा दफ्तर सी सानू नहीं पता भी बंदा कौन है। हो एक गौशाला दे विच सानू दफ्तर नूं जगह दित्ती, सानू पैण नूं जगह दित्ती। जदों असी पड़ताल कीती वी इह बंदा कौन है, तां उह बंदा भाई बीजेपी बार्डर दे उपर अपना अज ढोल जित के पंजाब नूं आउण दी समाप्ति आ। हरियाणे दे भाईचारे ने स्वागत मोर्चा नहीं जितया, हरियाणे के लोगों का भाई दिल भी जितया। हरियाणे वाले साथी साडे नाल जुड़ के बैठे सी, गभरुआं दीआं जथेबंदीआं दे विचों जिहड़े नौजवान आउंदे सी, कई मैनू कहिंदे हो अग बुला के प्रधान जी कोई काड़ा जा प्रोग्राम लो। मैं उन्हां दे कोले ने जाके पुछदा भी किहा जा मंगदे हो काड़ा, कहिंदे काड़ा इहा जा मंगदे भी नाके तोड़ के खड़का दड़का करिए। मैं कहा भाई हरियाणे वाले हो ना, ठीक है तेरे च जोश है, तेरे च गुस्सा है, दुश्मन के नाल लड़ते हो जो गुस्सा आना, गुस्सा आना चाहिए, पर गुस्सा कदों आवे ते किथे आवे, इहदा समा भाई असी बुढ़े जिहड़े 75 साल दे होंगे भाई। फिरकू फांसीवादी हुकूमत है, जिहड़ा काम तुसी करना चाहते हो यह कराना चाहती है, एदी छाती ते बैठे आपां, एदी हिप ते बैठे आपां,
ਇਹਦੀ ਹਿੱਕ ਤੇ ਬੈਠੇ ਰਹਾਂਗੇ, ਜਿਹਦਾ ਦਮ ਘੁੱਟਣ ਲਾ ਦਿਆਂਗੇ, ਨਾ ਸਾਹ ਘੁੱਟਣ ਲਾ ਦਿਆਂਗੇ, ਇੱਕ ਦਿਨ ਆਊਗਾ ਬਹੁਤ ਵੱਡੇ ਹਿੱਸੇ ਨੂੰ। ਖਜਾਨੇ ਦੀ ਹੱਦ ਤੇ ਕਿਹਾ ਸੀ ਕਿ ਬਾਈ ਵੱਡਾ ਹੰਕਾਰੀ ਪਹਿਲਵਾਨ ਹੈ, ਇਹਨੇ ਘੋੜੇ ਦੀ ਲਗਾਮ ਫੜ ਲਿਆ ਹਰਿਆਣੇ ਦੇ ਪੰਜਾਬ ਵਾਲਿਆਂ ਨੇ, ਦੁਨੀਆਂ ਦੇ ਚਰਾਹੇ ਦੇ ਵਿੱਚ ਡੇਗਾਂਗੇ ਤੇ ਚਿੱਤ ਕਰਕੇ ਦਿਖਾਵਾਂਗੇ। ਆ ਪਿਆ ਬਾਈ ਚਿੱਤ ਕੀਤਾ ਤੁਹਾਡੇ ਸਾਹਮਣੇ, ਇਹ ਭਲਾ ਬਾਈ ਕਿਹਨੇ ਕਰਤਾ, ਇਹ ਜਗਿੰਦਰ ਗ੍ਰਹਾਂ ਨੇ ਕਰਤਾ, ਮੇਰੇ ਤਾਂ ਸਾਰੇ 60 ਕਿਲੋ ਭਾਰ ਹੈ ਬਾਈ, ਮੈਂ ਇਹਦੇ ਬੜੇ ਹਾਥੀ ਨੂੰ ਕਿਵੇਂ ਡੇ ਦਿੰਦਾ। ਜਿਵੇਂ ਕਿਸੇ ਬੰਦੇ ਨੇ ਨੀ ਕੀਤਾ ਇਹ ਬਾਈ, ਨਾ ਇਹ ਕਿਸੇ ਜਥੇਬੰਦੀ ਨੇ ਕੀਤਾ, ਇਹ ਸਾਡੀਆਂ ਇਹਨਾਂ ਬੱਚਿਆਂ ਨੇ ਭੈਣਾਂ ਨੇ ਕੀਤਾ ਬਾਈ, ਇਹ ਤੁਸੀਂ ਨੇ ਕੀਤਾ, ਗੱਭਰੂਆਂ ਨੇ ਕੀਤਾ, ਤੁਹਾਡੇ ਜੋਸ਼ ਨੇ। ਅਸੀਂ ਤਾਂ ਸਿਰਫ ਇੰਨੇ ਕੰਮ ਕੀਤਾ ਵੀ ਅਸੀਂ ਤੁਹਾਨੂੰ ਦਿਸ਼ਾ ਦਿੰਦੇ ਰਹੇ ਹਾਂ, ਤੁਹਾਨੂੰ ਪ੍ਰੋਗਰਾਮ ਦਿੰਦੇ ਰਹੇ ਹਾਂ, ਤੁਹਾਨੂੰ ਹਰੇਕ ਮਹੀਨੇ ਬਾਅਦ ਦੱਸਦੇ ਰਿਹਾ ਵੀ ਹੁਣ ਗੱਲਬਾਤ ਕਿੱਥੇ ਆ। ਇੱਕ ਗੱਲ ਤੁਸੀਂ ਸੁਣਿਆ ਹੋਣਾ, ਬੀਬੀ ਗੁਲਾਬ ਕੌਰ ਨਗਰ ਦੇ ਵਿੱਚ ਪਕੌੜਾ ਚੌਂਕ ਦੀ ਸਟੇਜ ਤੋਂ, ਤੁਹਾਨੂੰ ਜਦੋਂ 3 ਮਹੀਨੇ ਹੋ ਗਏ ਸੀ ਸਟੇਜ ਤੇ ਚੱਲਦਿਆਂ ਨੂੰ, ਤੁਹਾਨੂੰ ਕਿਹਾ ਸੀ ਵੀ ਇਹ ਲੜਾਈ ਸਾਲ ਤੱਕ ਤਾਂ ਲਾਜ਼ਮੀ ਚੱਲੂਗੀ ਬਾਈ, ਇਹ ਜਾਊਗੀ ਕਿੱਥੋਂ, ਇਹ ਮੋਦੀ ਹਕੂਮਤ ਡਿੱਗੂਗੀ ਕਿੱਥੋਂ। ਜਦੋਂ ਇਹਦੀ ਕੁਰਸੀ ਨੂੰ ਖਤਰਾ ਹੋ ਗਿਆ, ਇਹਦੀ ਕੁਰਸੀ ਨੂੰ ਖਤਰਾ ਕੌਣ ਕਰੂਗਾ, ਜਿਨ੍ਹਾਂ ਨੇ ਕੁਰਸੀ ਦਿੱਤੀ ਹੈ ਜਦੋਂ ਉਹਨਾਂ ਨੇ ਮਨ ਬਣਾ ਲਿਆ ਵੀ ਇਹਦੀ ਕੁਰਸੀ ਨੂੰ ਖਤਰਾ ਕਰਨਾ ਹੈ, ਤਾਂ ਇਹਦੀ ਧਰਤੀ ਦੀ ਮਿੱਟੀ ਜਦੋਂ ਹਿਲਗੀ ਬਾਈ, ਕੁਰਸੀ ਦੇ ਪਾਵੇ ਕੰਬਣ ਲੱਗ ਜਾਣਗੇ, ਉਦੋਂ ਇਹ ਸਿਰ ਭਾਰ ਡਿੱਗੂਗਾ। ਇਹੀ ਕੀਤਾ ਨਾ ਬਾਈ ਤੁਸੀਂ, ਤੁਹਾਡਾ ਅੰਦੋਲਨ ਚੱਲਦਾ ਰਿਹਾ, ਦੁਨੀਆਂ ਚ ਗੱਲਾਂ ਹੁੰਦੀਆਂ ਰਹੀਆਂ, ਭਾਰਤ ਚ ਗੱਲਾਂ ਹੁੰਦੀਆਂ ਰਹੀਆਂ, ਕਾਲਜਾਂ ਗੱਲਾਂ ਹੁੰਦੀਆਂ ਰਹੀਆਂ, ਯੂਨੀਵਰਸਿਟੀਆਂ ਚ ਗੱਲਾਂ ਹੁੰਦੀਆਂ ਰਹੀਆਂ ਬਾਈ, ਇਸ ਅੰਦੋਲਨ ਦੀ ਧਾਕ ਬਾਈ ਕਿੱਥੇ ਨੀ ਪਈ। ਮਗਰਾ ਦੇਸ਼ ਗਿਆ ਮੁਰਦਾਬਾਦ ਦੇ ਨਾਅਰੇ ਲੱਗੇ, ਸਕਾਟਲੈਂਡ ਦੇ ਵਿੱਚ ਗਿਆ ਮੁਰਦਾਬਾਦ ਦੇ ਨਾਅਰੇ ਲੱਗੇ, ਅਮਰੀਕਾ ਦੇ ਵਿੱਚ ਗਿਆ ਮੁਰਦਾਬਾਦ ਦੇ ਨਾਗੇ ਨਾਰੇ ਲੱਗੇ, ਜਿੱਥੇ ਹੋਟਲ ਸਰਕਾਰ ਸੀ ਉੱਥੇ ਬਾਹਰ ਨਹੀਂ ਦਿੱਤੀਆਂ ਬਾਈ, ਅਮੈਸੀਆਂ ਦੇ ਘਰਾਓ ਹੋਏ, ਭਾਰਤ ਬੰਦ ਦਾ ਸੱਦਾ ਦਿੱਤਾ ਜਦੋਂ 70 ਮੁਲਕਾਂ ਦੀਆਂ ਅਮੈਸੀਆਂ ਦੇ ਅੱਗੇ ਭਾਰਤੀਆਂ ਨੇ ਧਰਨੇ ਲਾਏ ਨੇ ਉਦੋਂ, ਫਿਰ ਬਾਈ ਇਹ ਹਰਿਆਣੇ ਪੰਜਾਬ ਦਾ ਘੋਲ ਨਾ ਰਿਹਾ, ਇਹ ਪੱਛਮੀ ਯੂਪੀ ਦਾ ਘੋਲ ਨਹੀਂ ਰਿਹਾ, ਇਹ ਹਿੰਦੁਸਤਾਨ ਦਾ ਘੋਲ ਨਹੀਂ ਰਿਹਾ, ਇਹ ਕੌਮਾਂਤਰੀ ਅੰਦੋਲਨ ਬਣ ਗਿਆ। ਅੱਜ ਦੁਨੀਆਂ ਦੇ 70 ਦੇਸ਼ਾਂ ਦੀ ਲਿਸਟ ਸਾਡੇ ਕੋਲ ਆਈ ਹੈ ਬਾਈ, ਜਿਨ੍ਹਾਂ ਨੇ ਇਹ ਕਿਹਾ ਤੁਸੀਂ ਵਕਤ ਨਾਲ ਲੜਾਈ ਲੜੀ ਹੈ, ਸਹੀ ਤਰੀਕੇ ਨਾਲ ਲੜੇ ਹੋ ਤੇ ਜਿੱਤੇ ਹੋ, ਅਸੀਂ ਇਸ ਲੜਾਈ ਤੋਂ ਖੁੰਝੇ ਹਾਂ ਤੇ ਅਸੀਂ ਬੜਾ ਨੁਕਸਾਨ ਖਾ ਦਿੱਤੇ। ਅਮਰੀਕਾ ਦੇ ਕਲਖਾਰੀ ਨੇ ਕਿਹਾ 6% ਕਿਸਾਨ ਸੀ ਅਮਰੀਕਾ ਦੇ ਵਿੱਚ ਤੇ ਅੱਜ 1.5% ਰਹਿ ਗਿਆ, 0.5%, 4% ਲੋਕ ਜ਼ਮੀਨਾਂ ਵੇਚ ਕੇ ਵਿਹਲੇ ਹੋ ਗਏ। ਆ ਇਹ ਕਾਨੂੰਨਾਂ ਨੇ ਤੁਹਾਡੇ ਨਾਲ ਕਰਨਾ, ਇਹ ਤਾਂ ਗੱਲ ਸਾਫ ਹੈ ਕਿ ਤੁਸੀਂ ਬੇਗਜ ਲੜਾਈ ਲੜੇ ਹੋ ਬਾਈ, ਤੁਹਾਨੂੰ ਕੋਈ ਲਾਲਚ ਨਹੀਂ ਸੀ, ਨਾ ਤੁਸੀਂ ਸ਼ਰਾਬਾਂ ਨਾਲ ਧਰਨੇ ਤੇ ਗਏ ਹੋ, ਨਾ ਪੈਨਸ਼ਨਾਂ ਵਾਸਤੇ ਗਏ ਹੋ, ਨਾ ਮੁੰਡੇ ਨੂੰ ਨੌਕਰੀ ਲਵਾਉਣ ਵਾਸਤੇ ਗਏ ਹੋ, ਨਾ ਸਾਨੂੰ ਉੱਥੇ ਭੁੱਖੀ ਮਿਲਦੀ ਸੀ, ਨਾ ਤੁਹਾਨੂੰ ਉੱਥੇ ਸ਼ਰਾਬ ਮਿਲਦੀ ਸੀ, ਉੱਥੇ ਦਾ ਕਦੇ ਕਦਾਈ ਤੁਹਾਨੂੰ ਪੁਲਿਸ ਦੀਆਂ ਡਾਂਗਾਂ ਦਾ ਸਾਹਮਣਾ ਕਰਨਾ ਪੈ ਸਕਦਾ, ਤੁਸੀਂ ਤਾਂ 750 ਲੱਖ ਆਪਦੇ ਪੁੱਤਾਂ ਦੀ ਆਪਦੇ ਭਾਪਿਆਂ ਦੀ ਮੋਢਿਆਂ ਦੇ ਚੱਕ ਕੇ ਪੰਜਾਬ ਨੂੰ ਮੁੜੇ ਹੋ ਬਾਈ, ਆਹ ਦਿਖਾਣ ਕਹਿੰਦਾ ਕਿ ਮੁੜੇ, ਜਿੱਥੇ ਸਾਡੀਆਂ ਖੁਸ਼ੀਆਂ ਨੇ ਉੱਥੇ ਸਾਡੇ ਸ਼ਹੀਦਾਂ ਦਾ ਵੀ ਤੁਹਾਨੂੰ ਤਕਲੀਫ ਹੋਈ ਆ, ਪਰ ਸਾਨੂੰ ਇਸ ਗੱਲ ਦੀ ਮਾਣ ਹੈ ਕਿ ਜ਼ਿੰਦਗੀਆਂ ਜੇ ਲੱਗ ਗਈਆਂ ਨਾ ਬਾਈ, ਕਿਸੇ ਥਾਂ ਸਿਰ ਤਾਂ ਲੱਗੀਆਂ ਨੇ, ਅਸੀਂ ਕਹਿ ਸਕਾਂਗੇ ਕਿ ਮੇਰੇ ਚਾਚੇ ਦਾ ਮੁੰਡਾ ਸੀ ਗਰਮੇ ਉੱਥੋਂ,
ਉਹਦੀ ਜ਼ਿੰਦਗੀ ਕਿੱਥੇ ਲੱਗੀ? ਸੁਰਖ ਦੇ ਮੈਦਾਨ ਚ, ਦਿੱਲੀ ਦੇ ਮੋਰਚੇ ਚ ਲਾਤੀ ਉਹਦੀ ਜ਼ਿੰਦਗੀ। ਆਪਾਂ ਸਾਰਿਆਂ ਨੇ ਮਰਨਾ ਬਾਈ, ਕਿਸੇ ਨੂੰ ਨੀ ਪਤਾ ਵੀ ਮੌਤ ਕਿੱਥੇ ਹੋਣੀ ਹੈ। ਜਾ ਕੇ ਵਕਾਰ ਨਾਲ ਮੈਂ ਬੋਲਦਾ ਹੁਣ ਤੁਹਾਡੇ ਸਾਹਮਣੇ, ਜਾ ਕੇ ਮੈਨੂੰ ਹਾਰਟ ਅਟੈਕ ਹੋ ਜਾਏ, ਮੌਤ ਹੋ ਜਾਏ, ਤੇ ਇਸ ਮੌਤ ਦੀ ਕੋਈ ਕੀਮਤ ਨੀ ਬਾਈ। ਮੌਤ ਦੀ ਕਦਰ ਉਸੇ ਦੀ ਹੁੰਦੀ ਹੈ ਜਿਹੜੀ ਸੰਘਰਸ਼ਾਂ ਦੇ ਮੈਦਾਨ ਚ ਹੁੰਦੀ ਹੈ। ਇਸ ਕਰਕੇ ਤੁਸੀਂ ਖੁਸ਼ ਹੋਏ ਹੋ, ਤੁਸੀਂ ਖੁਸ਼ੀ ਦਿੱਤੀ ਹੈ, ਯਾਨੀ ਇੰਨੀ ਖੁਸ਼ੀ ਮੈਂ ਸਮਝਦਾ ਵੀ ਮੇਰੇ ਕੱਦ ਤੋਂ ਬਾਈ ਉੱਚੀ ਹੈ। ਐਡਾ ਕੱਦ ਨਹੀਂ ਹੈ ਮੇਰਾ ਜਿੰਨਾ ਤੁਸੀਂ ਮੈਨੂੰ ਸਤਿਕਾਰ ਦਿੱਤਾ, ਮੇਰੀ ਜਥੇਬੰਦੀ ਨੂੰ ਸਤਿਕਾਰ ਦਿੱਤਾ ਬਾਈ। ਇਹ ਸਿਖਰ ਨੂੰ ਚਲੀ ਗਈ, ਇਹਦੇ ਨਾਲ ਬੰਦੇ ਦੇ ਪੈਰ ਤਾਹਾਂ ਚੱਕੇ ਜਾਂਦੇ ਨੇ, ਜਿਹੜੇ ਬੰਦੇ ਦੇ ਬਾਈ ਪੈਰ ਤਾਹਾਂ ਚੱਕੇ ਜਾਂਦੇ ਨੇ, ਉਹਨੂੰ ਕਦੇ ਕੁਰਸੀ ਰੰਗ ਬਿਰੰਗੀ ਦੇਖਣ ਲੱਗ ਜਾਂਦੀ ਹੈ। ਬਸ ਤੁਹਾਡੇ ਨਾਲ ਵਾਅਦਾ ਕਰਦਿਆਂ ਦੋਸਤੋ, ਅਸੀਂ ਮੰਜੀਆਂ ਵਾਲੇ ਹਾਂ, ਕੁਰਸੀਆਂ ਵਾਲੇ ਕਦੇ ਨਹੀਂ ਹੋ ਸਕਦੇ। ਇੱਕ ਗੱਲ ਸਾਥੀਓ ਬਾਕੀ ਹੈ, ਤੁਹਾਨੂੰ ਇਸ ਗੱਲ ਦਾ ਪਤਾ ਵੀ ਇਸ ਹਰਿਆਣਾ ਦੇ ਅੰਦੋਲਨ ਦੇ ਵਿੱਚ ਬੀਜੇਪੀ ਦੀ ਸਰਕਾਰ ਹੈ। ਬੀਜੇਪੀ ਦੀ ਸਰਕਾਰ ਹੁੰਦਿਆਂ ਹੋਇਆ ਬੀਜੇਪੀ ਦੇ ਸੰਸਦ ਮੈਂਬਰਾਂ ਨੂੰ ਤੇ MLA ਨੂੰ ਤੁਸੀਂ ਪਿੰਡਾਂ ਘਰਾਂ ਤੋਂ ਬਾਹਰ ਨਹੀਂ ਨਿਕਲਣ ਦਿੱਤਾ। ਉਹਦਾ ਸਦਕਾ 48,000 ਕੇਸ ਪੈ ਗਏ ਹਰਿਆਣਾ ਦੇ ਕਿਸਾਨਾਂ ਦੇ। ਇੱਕ ਪਰਚਾ ਜਦੋਂ ਤੱਕ ਰੱਦ ਨਹੀਂ ਹੁੰਦਾ ਬਾਈ, ਚੈਨ ਨਾਲ ਸੌਂਦੇ ਨਹੀਂ, ਪਰਚਾ ਰੱਦ ਕਰਾਉਣਾ ਤੁਹਾਡੇ ਨਾਲ ਬਾਅਦ। ਅਗਲੀ ਜਿਹੜੀ ਗੱਲ, ਖੁਸ਼ੀਆਂ ਮਨਾ ਕੇ ਘਰੇ ਨਾ ਸੌਂ ਦਿਓ, ਸੌਣ ਦਾ ਵੇਲਾ ਨਹੀਂ ਹੈ। ਇਹ ਵੱਡੀ ਲੜਾਈ ਬਾਕੀ ਹੈ ਬਾਈ, ਆਹ ਕਾਨੂੰਨ ਰੱਦ ਕਰਵਾਏ ਨੇ, ਤੁਹਾਡੇ ਜੇਬਾਂ ਚ ਨਹੀਂ ਕੁਛ ਆਇਆ, ਨਾ ਤੁਹਾਡੇ ਬੱਚਿਆਂ ਨੂੰ ਰੁਜ਼ਗਾਰ ਮਿਲਿਆ, ਨਾ ਬੁੜੀਆਂ ਦੀ ਪੈਨਸ਼ਨ ਲੱਗੀ ਹੈ, ਨਾ ਸਿਹਤ ਸਹੂਲਤਾਂ ਸਸਤੀਆਂ ਹੋਈਆਂ ਨੇ, ਨਾ ਵਿਦਿਆ ਸਸਤੀ ਹੋਈ ਹੈ। ਵੱਡੀ ਲੜਾਈ ਬਾਕੀ ਹੈ, ਉਹਦੇ ਖਾਤਰ ਤਿਆਰ ਹੋ। ਅੱਜ ਜਲੇਬੀਆਂ ਖਾ ਲਓ ਜਿੰਨੀਆਂ ਮਰਜ਼ੀ ਖਾ ਲਓ, ਪਕੌੜ ਰਾਤ ਨੂੰ ਰੱਜ ਕੇ ਸਮਝੋ, ਦੋ ਦਿਨਾਂ ਦੇ ਵਿੱਚ ਵਿੱਚ ਕੋਈ ਨਾ ਕੋਈ ਕਾਰਵਾਈ ਹੋਰ ਆਉਣਾ। ਤਿਆਰ ਹੋ ਨਾ ਬਾਈ, ਕਿਉਂਕਿ ਅਸੀਂ ਪੰਜਾਬ ਜਾ ਕੇ ਚੰਨੀ ਨਾਲ ਵੀ ਦੋ ਹੱਥ ਕਰ ਲੈਂਦੇ। ਇਸ ਕਰਕੇ ਖੁਸ਼ੀ ਨਾਲ ਕਰੋ। MSP ਹਰਿਆਣੇ ਨੂੰ ਮਿਲਦੀ ਹੈ, MSP ਪੰਜਾਬ ਨੂੰ ਮਿਲਦੀ ਹੈ, ਲੋੜ ਤੋਂ ਘੱਟ ਮਿਲਦੀ। ਪਰ ਇਹ ਲੜਾਈ ਇਕੱਲੇ ਹਰਿਆਣੇ ਦੀ ਪੰਜਾਬ ਦੀ ਤਾਂ ਰਹੀ ਨੀ ਬਾਈ, ਹੁਣ ਇਹ ਤਾਂ ਹਿੰਦੁਸਤਾਨ ਦੀ ਲੜਾਈ ਹੋ। ਇਹਦਾ ਮਤਲਬ ਇਹ ਨਿਕਲਦਾ ਕਿ ਹਰਿਆਣਾ ਤੇ ਪੰਜਾਬ ਹਿੰਦੁਸਤਾਨ ਦੀ ਕਿਸਾਨ ਲਹਿਰ ਦੇ ਜੇ ਮੋਹਰੀ ਹੋ ਕੇ ਨਹੀਂ ਚੱਲਦੇ ਤਾਂ ਇਹ ਲੜਾਈ ਗਾਹਾਂ ਨਹੀਂ ਵੱਧ ਸਕਦੀ। ਮਿੱਤਰੋ, ਤੁਹਾਨੂੰ ਮੂਹਰਲੇ ਪਾਸੇ ਹੋ ਕੇ ਬਿੰਡੀ ਜੁੜਨਾ ਪੈਣਾ, ਬਿੰਡੀ ਜੁੜਨ ਦੀ ਤਿਆਰੀ ਕਰੋ। ਬਿੰਡੀ ਜੁੜਨ ਵਾਲੇ ਲੋਕ ਮਾਂ ਦੇ ਪੁੱਤੋ ਖੁਸ਼ੀਆਂ ਚ ਹੋ ਕੇ ਘਰੇ ਨਹੀਂ ਸੌਂਦੇ ਹੁੰਦੇ। ਇੱਕ ਪ੍ਰਾਪਤੀ ਹੋਈ ਹੈ, ਇਹ ਨੀ ਮੈਂ ਕਹਿੰਦਾ ਵੀ ਛੋਟੀ ਹੋਈ ਹੈ, ਇੱਕ ਮਗਰੂ ਵੀ ਆਦਮੀ ਨੂੰ ਗੋਲੀਆਂ ਭਰ ਕੇ ਡੋਲ ਕੇ ਲੋਕਾਂ ਦੇ ਸਾਹਮਣੇ ਗਰਦਨ ਭਾਰ ਦਿੱਤੇ। ਉੱਲੂ ਦਾ ਪੱਠਾ ਪ੍ਰਧਾਨ ਮੰਤਰੀ, ਉਹ ਜੇ ਦੇਣਾ ਸੀ ਪੁੱਤਾਂ ਤਾਂ ਦੇਵ ਦਾ ਤਰੀਕਾ ਤਾਂ ਸਾਕੋ ਸਿੱਖ ਲੈਂਦਾ, ਉਹਨੂੰ ਤਰੀਕਾ ਵੀ ਨਹੀਂ ਆਉਂਦਾ। ਕਹਿ ਲੈਂਦਾ ਕਿ ਕਿਸਾਨ ਭਾਈਓ, ਆਪ ਏਕ ਸਾਲ ਸੇ ਬਹੁਤ ਸੰਕਟ ਕਾਟ ਰਹੇ ਹੈ, ਆਪਕੇ ਜੋ ਸ਼ਹੀਦ ਹੋਏ ਹੈ ਮੈਂ ਉਨਕੇ ਪਰਿਵਾਰੋਂ ਸੇ ਹਮਦਰਦੀ ਜਤਾ ਹੂੰ, ਔਰ ਮੈਂ ਆਪਨੇ ਪ੍ਰਧਾਨ ਮੰਤਰੀ ਬਣਾਇਆ ਥਾ, ਔਰ ਆਪਕੋ ਜੇ ਕਾਨੂੰਨ ਪਸੰਦ ਨਹੀਂ ਹੈ ਮੈਂ ਆਪ ਕਿਸਾਨ ਭਾਈਓ ਸੇ ਮਾਫੀ ਮਾਂਗਤਾ ਹੂੰ, ਔਰ ਮੈਂ ਆਗੇ ਸੇ ਐਸਾ ਕੋਈ ਕਾਮ ਨਹੀਂ ਕਹਾ, ਤੁਸੀਂ ਕਾਨੂੰਨ ਮੈਂ ਵਾਪਸ ਲੇਤਾ ਹੂੰ। ਜੇ ਆਹ ਸ਼ਬਦ ਕਹਿ ਦਿੰਦਾ ਬਾਈ, 75% ਕਿਸਾਨ ਉਹਦੀ ਕਹਿਣ ਲੱਗ ਗਿਆ ਯਾਰ ਮੋਦੀ ਦਾ ਚੰਗਾ ਸੀ ਬੰਦਾ, ਉਹਨੂੰ ਦਾ ਪੱਠਾ ਨਿਕਲਿਆ। ਕਿਹਾ ਕਿ ਯਹ ਹਮਾਰੀ ਤਪੱਸਿਆ ਨਹੀਂ ਕਾਮ ਆਈ, ਹਮ ਭਾਰਤ ਕੇ ਲੋਗੋ ਸੇ ਮਾਫੀ ਮਾਂਗਤੇ ਹੈ। ਉਹ ਭੜਵਿਆ ਜਹਾਨ ਦਿਆ ਲੜਾਈ ਕਿਸਾਨ ਲੜ ਰਹੇ ਨੇ,
ਤੇ ਮਾਫੀ ਮੰਗਦਾ ਤੂੰ ਭਾਰਤ ਦੇ ਘਰੇ ਬੈਠੇ ਲੋਕਾਂ ਤੋਂ ਵੱਡੇ ਵੱਡੇ ਸਰਮਾਏਦਾਰਾਂ ਤੋਂ ਕਾਰਪੋਰੇਟਾਂ ਤੋਂ ਜਿਨ੍ਹਾਂ ਨੂੰ ਤੂੰ ਕਹਿ ਰਿਹਾ ਕਿ ਮੈਂ ਇਹਨਾਂ ਨੂੰ ਗੁੰਮਰਾਹ ਕਰਨ ਦੇ ਵਿੱਚ ਕਾਮਯਾਬ ਨਹੀਂ ਹੋ ਸਕਿਆ ਮੈਂ ਤੇਰੇ ਤਿੰਨ ਬਣਾਏ ਹੋਏ ਕਾਨੂੰਨ ਲਾਗੂ ਨਹੀਂ ਕਰ ਸਕਿਆ ਤੂੰ ਇਹ ਵੀ ਇਕਵਾਲ ਕਰ ਗਿਆ ਕਿ ਕੁਛ ਕਿਸਾਨੋਂ ਕੀ ਲੜਾਈ ਇਨਕੋ ਪਸੰਦ ਨਹੀਂ ਤੇ ਦੇਖਣੀ ਕੁਛ ਕਿਸਾਨ ਕਹਿੰਦਾ ਤੁਹਾਨੂੰ ਅਜੇ ਵੀ ਨਹੀਂ ਮਾਨਦਾ ਮਾਂ ਦਾ ਪੁੱਤ ਵੀ ਕੁਛ ਨਹੀਂ 90% ਕਿਸਾਨਾਂ ਦੇ ਸਾਹਮਣੇ ਤੇਰੀ ਬੋਲੀ ਲਵਾਈ ਇਹਨਾਂ ਨੇ ਇਹ ਲੜਿਆ अपने यूपी त्रिकोणिया जेड़े बंदे मरे आ अजय मिश्रा दे मुंडे ने गड्डी चार के मारे आ जग जहर है पांच बंदे मारे है ते मुंडे नू गिरफ्तार कर लिया तीन तरीक नू कतल हुंदा है चार तरीक नू अखबार च बयान आ जांदा है कि एक कतल घटना दे विच मेरा पुत्र नहीं है अगर मेरा पुत्र हुआ तो मैं ओदे से अस्तीफा दे दूंगा पता नहीं भाई उन्हें मुंह तो बोली सी गल पता नहीं कितों हो गई मुंडा सिटले साबित करता फट के जेल च करता गल चैक हुई रामनी पे साबित हो मोबाइल की लोकेशन कभी कोलिया नहीं निकली अजे कुर्सी से बनिया बैठा है अमित शाह की जोड़ी ने उन्होंने ना कुर्सी दौड़ा है ना धारा 120 तहत जरा मुकदमा दर्ज किया उसने सफेद बुरा ये तो बौली सरकार भाई किथे होगी ਜਿਹੜੀ ਕਲਕ ਨਹੀਂ ਬੋਲ ਸਕੀ ਇਤਿਹਾਸ ਪੜਿਆ ਹੋਣਾ ਤੁਸੀਂ ਨੇ ਇੱਕ ਵਾਰ ਹਿੰਦੁਸਤਾਨ ਦੇ ਵਿੱਚ ਸਿੱਖ ਵਿੱਚ ਰੇਲ ਦਾ ਐਕਸੀਡੈਂਟ ਹੋ ਗਿਆ ਜਿਹਦੇ ਵਿੱਚ ਕਈ ਦਰਜਨ ਬੰਦੇ ਮਾਰੇ ਗਏ ਕ੍ਰਿਸ਼ਨਾ ਮੈਨੂੰ ਲੈਲਨ ਵਾਂਗੂ ਰੇਲ ਮੰਤਰੀ ਸੀ ਜਦੋਂ ਘਟਨਾ ਦਾ ਪਤਾ ਲੱਗਿਆ ਉਹਨੇ ਅਸਤੀਫਾ ਦੇ ਦਿੱਤਾ ਵੀ ਮੈਂ ਕੋਈ ਮੰਤਰੀ ਨਹੀਂ ਰਹਿਣਾ ਕਿਉਂਕਿ ਮੇਰੇ ਹੁੰਦੇ ਇਹ ਦਰਜਨਾਂ ਲੋਕ ਰੇਲ ਐਕਸੀਡੈਂਟ ਨਾਲ ਇਹਨੂੰ ਮਨੁੱਖਤਾ ਕਹਿੰਦੇ ਨੇ ਇਹਨੂੰ ਹਿਊਮਨ ਰਾਈਟਸ ਕਹਿੰਦੇ ਨੇ ਇਹਨੂੰ ਕਹਿੰਦੇ ਨੇ ਧਰਤੀ ਪਲੈਨਰ ਰੈਡੀ ਇਸ ਦੇਖ ਨਾ ਇਹ ਬੇਸ਼ਰਮ ਲੋਕ ਕਾਤਲ ਬਣ ਕੇ ਵੀ ਤੁਸੀਂ ਕੁਰਸੀਆਂ ਤੇ ਬਰਾਜਮਾਨ ਹੋਏ ਬੈਠੇ ਹੋ ਤੇ ਨਾਲ ਲਾ ਕੇ ਤੁਸੀਂ ਵੀ ਦਾਗੀ ਹੋ ਜਾਂਦੇ ਹੋ ਇਤਿਹਾਸ ਕਦੇ ਤੁਹਾਨੂੰ ਮਾਫ ਨਹੀਂ ਕਰੂਗਾ ਇਸ ਕਰਕੇ ਇਹ ਹਕੂਮਤ ਬਹੁਤੀ ਸਿਆਣੀ ਨਹੀਂ ਹੈ ਬਾਈ ਨਾਲੇ 100 ਗੰਢਾ ਖਾਂਦਾ ਨਾਲੇ ਸਾਹਿਬ ਜੁੱਤੀ ਖਾਦੀ ਨਾਲੇ ਜੁਰਮਾਨਾ ਭਰਿਆ ਤੇ ਉਹ ਭਈਆ ਗੋਡੀ ਲਵਾਈ ਬਾਈ ਐਡੇ ਕਾਮੜੇ ਬੰਦੇ ਇਹ ਗੱਲਾਂ ਠੀਕ ਨੇ ਭਰਾਵੋ ਤੁਸੀਂ ਜਦੋਂ ਤੋਂ ਲੈ ਕੇ ਇਸ ਮੈਦਾਨ ਚ ਆਏ ਹੋ ਸਭ ਤੋਂ ਵੱਡੀ ਗੱਲ ਇਹ ਹੈ ਵੀ ਤੁਸੀਂ ਭਾਰਤ ਦੇ ਲੋਕਾਂ ਨੂੰ ਇੱਕ ਗੱਲ ਸਿਖਾਈ ਹੈ ਕਿ ਸੰਘਰਸ਼ ਲੜਨ ਦਾ ਤਰੀਕਾ ਸਾਡੋ ਦੇ ਲੋਕਾਂ ਨੂੰ ਦਾ ਸਾਡੇ ਹਰਿਆਣੇ ਵਾਲੇ ਸਾਥੀ ਆਹ ਮੇਰੇ ਜਿਹੜਾ ਇਹ ਭਾਵੇਂ ਹਰਿਆਣੇ ਦਾ ਇਹਨੂੰ ਅਸੀਂ ਹਰਿਆਣਾ ਨਹੀਂ ਕਹਿ ਸਕਦੇ ਮੈਂ ਪੰਜਾਬੀ ਬੋਲਾਂ ਤੇ ਤੁਹਾਨੂੰ ਵੱਧ ਦਮ ਚਾ ਰਹੀ ਹੈ ਥੋੜਾ ਜਿਹਾ ਗਾਂ ਚਲੇ ਜਾਈਏ ਰੋਹਤਕ ਜੀਤ ਤੋਂ ਤੱਕ ਜੀ ਥੋੜੀ ਜ਼ਿਆਦਾ ਜਲਦਬਾਜ਼ੀ ਕਰਦੀ ਹੈ ਇਹਦਾ ਕਹਿੰਦੇ ਬਾਈ ਜੇ ਕੱਲੇ ਅਸੀਂ ਹੁੰਦੇ ਨਾ ਅੱਜ ਦਾ ਹਫ਼ਤੇ ਕੁ ਤੱਕ ਟੱਕਰਾ ਕੱਟੀ ਨਿਕਲ ਕੇ ਕਿੱਡੇ ਦੇ ਘਰ ਨੂੰ ਮੁੜ ਕੇ ਹੁੰਦੇ ਕੁਝ ਜੇਲ੍ਹਾਂ 'ਚ ਹੁੰਦੇ ਕੁਝ ਜ਼ਖਮੀ ਹੋ ਗਏ ਹੁੰਦੇ ਆਹ ਮੋਰਚਾ ਦਾ ਕਿੱਡੇ ਦਾ ਖਾਲੀ ਕੀਤਾ ਆਪਾਂ ਨੇ ਇਹ ਗੱਲ ਸਿਖਾਇਆ ਉਹਨਾਂ ਨੇ ਇਹ ਗੱਲ ਪ੍ਰਵਾਨ ਕੀਤੀ ਇਸ ਕਰਕੇ ਮੈਂ ਅੱਠਵੀਂ ਥਾਂ ਆਇਆ ਹੁਣ ਜਿੱਥੇ ਆਇਆ ਅੱਠਵੀਂ ਥਾਂ ਤੇ ਮੈਂ ਬੋਲਦਾ ਆਇਆ ਜਿੰਨਾ ਪਿਆਰ ਸਤਿਕਾਰ ਹਰਿਆਣੇ ਦੇ ਲੋਕਾਂ ਨੇ ਬਾਈ ਸਾਨੂੰ ਦਿੱਤਾ ਮੇਰੀ 76 ਸਾਲ ਉਮਰ ਹੋ ਗਈ ਹੈ ਮੈਂ ਆਪਣੀ ਜ਼ਿੰਦਗੀ ਚ ਨਾ ਕਦੇ ਹਜਾ ਮੋਰਚਾ ਦੇਖਿਆ ਨਾ ਕਦੇ ਹਜਾ ਭਾਈਚਾਰਾ ਦੇਖਿਆ ਪਹਿਲੀ ਵਾਰ ਹੈ ਕਿ ਇਹ ਮੋਰਚਾ ਧਰਮ ਨਿਰਪੱਖ ਹੈ ਇਹ ਮੋਰਚਾ ਇਲਾਕੇ ਦਾ ਨਹੀਂ ਰਿਹਾ ਇਹ ਇੱਕ ਕਿੱਤੇ ਦਾ ਨਹੀਂ ਰਿਹਾ ਇਹ ਇੱਕ ਜਾਤ ਦਾ ਨਹੀਂ ਰਿਹਾ ਇੱਕ ਧਰਮ ਦਾ ਨਹੀਂ ਰਿਹਾ ਇੱਥੇ ਸਾਰੇ ਲੋਕਾਂ ਨੇ ਇਕੱਠੇ ਹੋ ਕੇ ਮੋਰਚਾ ਲੜਿਆ ਨਾ ਇਹ ਇੱਕ ਕਿੱਤੇ ਦਾ ਰਿਹਾ
सारे भारत के लोगों ने इस लड़ाई लड़िया ते जितिया एक रवायत कायम की है। दिल्ली दिया कुड़िया आईया अपने मोर्चे दे विच उन्होंने हमायत की, जिन्निया कुड़िया मोर्चे की हमायत करिया सी उन्होंने किसी को मरला जमीन नहीं सी, ना कदे उन्होंने खेती की ना उसके पुरखा ने कदे खेती की। इस करके थोड़े इस अंदोलन ने जनता जिन्हें खिंचा जिन्हें खिंच के थोड़े अंदोलन शामिल किया उन्हें भाई बल्ले बल्ले कराती दुनिया च सू एक का पता होना कि जिते बहादुरगढ़ जाके बैठे आप बहादुरगढ़ के लोग ने जो बाजार आए लोग ने डरे हुए सी भी व्यक्ति फिर जाग आ गए पता नहीं की कर देंगे। अज जाके बहादुरगढ़ के साल भर रह के आया भाई, अज बहादुरगढ़ जाओ थोड़े चो कोई एक जगह बाली दूर नहीं लोग है ज्यादा रहा है। अज बहादुरगढ़ के बहुत सुनिया से भाई रोटी नहीं पकड़ी वो थोड़ा हेज प्यार याद आंदा रहूगा। बहादुरगढ़ दिया दुकाना की अज रौनक नहीं, बहादुरगढ़ के बाजार अज रौनक नहीं, बहादुरगढ़ के लागे पिंड अज रौनक नहीं भाई। जिन्ना तुसी प्यार दे के आयो ता हरियाणे के बहादुरगढ़ के आस पास का इलाका भुल नहीं सकता। इस करके सदके जाइए थोड़े सपोर्ट दे। एक गल है भाई हुण तुसी किते मेरे एक जहाज है गल साडे पैथू मेरा लहर दे वेले एक कांग्रेसा ने एक जंग लड़ी जिहड़ी मेरे ख्याल तो वो सखना दे विच लड़ी सी जिहदे सरदारां कोल जमीना कड़ी पैथू मुजहरा लहर पैथू मुजहरा लहर वेले ਉਹ ਕਮਿਊਨਿਸਟ ਨੇ ਜਿਹੜੇ ਉਹ ਲੜਾਈ ਜਿੱਤ ਗਏ ਉਹਨਾਂ ਨੇ ਜ਼ਮੀਨਾਂ ਸਰਦਾਰਾਂ ਤੋਂ ਖੋਹੇ ਮਜ਼ਦੂਰਾਂ ਤੋਂ ਵੱਡੀਆਂ ਉਹਨਾਂ ਦੀ ਬੜੀ ਬੱਲੇ ਬੱਲੇ ਹੋ ਗਈ। ਉਹ ਬੱਲੇ ਬੱਲੇ ਹੋਣ ਤੋਂ ਬਾਅਦ ਜਦੋਂ ਜਿੱਤ ਗਏ ਉਹ ਤਾਂ ਉਹਨਾਂ ਨੂੰ ਐਂ ਕਹਿਣ ਲੱਗ ਗਏ ਵੀ ਕਮਿਊਨਿਸਟ ਬਹੁਤ ਵਧੀਆ ਬੰਦੇ ਹੁੰਦੇ ਆ ਜਿੱਥੇ ਮਰਜ਼ੀ ਖੜ ਜਾਣ ਜਿੱਤਣਗੇ ਜਦੋਂ ਮਰਜ਼ੀ ਖੜ ਜਾਣ ਇਹਨਾਂ ਨੂੰ ਕੋਈ ਹਰਾਉਣਿਆ ਨਹੀਂ। ਉਹ ਚਾ ਉਹਨਾਂ ਤੋਂ ਚੱਕਿਆ ਨਹੀਂ ਗਿਆ ਉਹ ਧਰਤੀ ਤੋਂ ਪੈਰ ਚੱਕੇ ਗਏ ਤੇ ਉਹ ਲੜਾਈ ਛੱਡ ਗਏ ਬਾਈ ਉਹ ਲੜਾਈ ਛੱਡ ਕੇ ਮੁੜ ਕੇ ਹੁਣ ਕਮਿਊਨਿਸਟਾਂ ਦਾ ਹਾਲ ਦੇਖ ਲਓ ਬਾਈ ਕੀ ਬਣਿਆ ਬੜਾ। ਇਸੇ ਤਰ੍ਹਾਂ ਜੇ ਤੁਸੀਂ ਛੱਡ ਗਏ ਬਾਈ ਇਹ ਗੱਲ ਤਾਂ ਤੁਸੀਂ ਵੀ ਮੁੜ ਕੇ ਦਿੱਖ ਕੇ ਦਿਖ ਰਹੇ ਚਾਹੋ ਚਲਾ ਰਹੋ ਇੱਦਾਂ ਤਰਾ ਤਰਾ ਆਉਂਦੇ ਨੇ। ਅੱਜ ਆਪਣੀ ਲਹਿਰ ਬਹੁਤ ਵਧੀ ਹੋਈ ਹੈ ਜੇ ਇਹ ਲਹਿਰ ਲੈਣ ਤੇ ਨਾ ਰਹੀ ਜੇ ਇਹਦੇ ਆਗੂ ਲੈਣ ਤੋਂ ਉੱਕ ਗਏ ਜੇ ਗੱਡੀ ਲੀਹ ਤੋਂ ਉਤਰ ਗਈ ਮਿੱਤਰੋ ਤਾਂ ਟੋਏ ਚ ਡਿੱਗੂਗੀ। ਤੁਸੀਂ ਵੀ ਖਬਰਦਾਰ ਰਹੋ ਆਗੂਆਂ ਤੇ ਵੀ ਖਬਰਦਾਰ ਰਹੋ। ਅਸੀਂ ਬਾਈ ਲੀਡਰ ਹੁੰਦੇ ਆ ਅਸੀਂ ਕੁੱਤੇ ਦੇ ਵੱਡੇ ਹੁੰਦੇ ਆ ਬੇਗੜ ਲੱਗੇ ਮਿੰਟ ਲੱਗਦਾ ਬਾਈ ਸਾਨੂੰ। ਇਸ ਕਰਕੇ ਤੁਹਾਨੂੰ ਕਹਿੰਦੇ ਆ ਵੀ ਪਹਿਰੇਦਾਰੀ ਰੱਖੋ ਸਾਡੇ ਦੇ ਵੀ ਚੱਕ ਰੱਖੋ ਇਹ ਨਹੀਂ ਵੀ ਸ਼ੱਕ ਕਰੋ ਤੁਸੀਂ ਸਾਡੀ ਇੱਕ ਇੱਕ ਗੱਲ ਜਿਹੜੀ ਮੂੰਹ ਚੋਂ ਨਿਕਲਦੀ ਹੈ ਤੁਹਾਨੂੰ ਪਰਖਣੀ ਚਾਹੀਦੀ ਹੈ ਤੁਹਾਨੂੰ ਪਰਖਣਾ ਚਾਹੀਦਾ ਹੈ ਕਿ ਵਰਾਹਾ ਉਹੀ ਬੋਲੀ ਬੋਲਦਾ ਕਿ ਦਿੱਲੀ ਦੀਆਂ ਗੁਲਾਬ ਜਾਮਣਾ ਖਾ ਕੇ ਦੀ ਬੋਲੀ ਬਦਲ ਗਈ ਐ ਤੁਹਾਨੂੰ ਪਤਾ ਲੱਗ ਜਾਂਦਾ ਤੁਸੀਂ ਬਹੁਤ ਸਿਆਣੇ ਹੋ। ਇਸ ਕਰਕੇ ਮੈਂ ਸਮਾਂ ਵੱਧ ਹੋ ਗਿਆ ਅੱਗੇ ਵੀ ਟਾਈਮ ਲਾਉਣਾ ਪਿੱਛੇ ਵੀ ਦਾਤਾ ਬਾਈ ਤੁਸੀਂ ਮੇਰਾ ਉੱਥੋਂ ਲੈ ਕੇ ਇੱਥੇ ਟੱਕੀ ਕੱਢਤਾ ਟੱਕੀ ਮਾਰ ਮਾਰ ਕੇ ਤੇ ਬੋਲਾ ਮੈਂ ਕਿੱਦਾਂ ਗਾ। ਇਸ ਕਰਕੇ ਮੈਂ ਵਾਪਸੀ ਜਾਣਾ ਤੁਹਾਡਾ ਸ਼ੁਕਰ ਗਿਆ ਨਾ ਆ ਦਾਤੇ ਵਾਸ ਪਿੰਡ ਵਾਲੇ ਸਾਥੀਓ ਤੁਹਾਡਾ ਬਹੁਤ ਧੰਨਵਾਦ ਕਰਨਾ ਨਾਲ ਮੈਂ ਥੋੜਾ ਲਾਂਭਾ ਵੀ ਲਾ ਗਿਆ ਬਾਈ ਅੱਜ ਦਾਤਾ ਸਿੰਘ ਆਏ ਕਹਿੰਦਾ ਮੈਂ ਦਾਤੇ ਸਿੰਘ ਆ ਦਾਤਾ ਸਿੰਘ ਵਾਲਿਓ ਥੋੜਾ ਲਾਂਭਾ ਲਾ ਚੱਲੇ ਬਾਈ ਤੁਸੀਂ ਕਹਿੰਦੇ ਨੀ ਪ੍ਰਧਾਨ ਸਾਡੇ ਲੰਗਰ ਚ ਨੀ ਆਇਆ ਅੱਜ ਲਾ ਗਏ ਇੱਕ ਦਿਨ ਫੇਰ ਆਉਣਾ ਉਹਦੇ ਚ ਨਾ ਹੀ ਤੁਹਾਡੇ ਕੋਲ ਲੰਗਰ ਬਣਾਇਆ ਹੋਇਆ ਤੁਹਾਨੂੰ ਕਹਿ ਕਹਾਂਗੇ ਲੰਗਰ ਬਣਾਓ ਬਾਈ ਕਰਦੇ ਆਵਾਂਗੇ ਧੰਨਵਾਦ।